3800 ਦਾ ਪੀਜ਼ਾ। ਵੈਰੀ ਗੁੱਡ ਮਾਰਨਿੰਗ ਸਾਰੇ ਜਣਿਆਂ ਨੂੰ, ਕੀ ਹਾਲ ਚਾਲ ਨੇ? ਵੀਡੀਓ ਇੰਜੋਏ ਕਰੀ ਜਾਂਦੇ ਹੋ ਕਿ ਨਹੀਂ ਕਰੀ ਜਾਂਦੇ ਹੋ? ਅਤੇ ਸ਼ੇਅਰ ਵੀ ਕਰਿਓ ਜੇ ਇੰਜੋਏ ਕਰ ਰਹੇ ਹੋ। ਅਤੇ ਅਸੀਂ ਹੁਣ ਨਿਕਲਣ ਲੱਗੇ ਹਾਂ ਮੋਸਕੋ ਲਈ, ਸੇਂਟ ਪੀਟਰਬਰਗ ਤੋਂ ਫਲਾਈਟ ਆ ਸਾਡੀ 7 ਵਜੇ ਦੀ। ਟਾਈਮ ਹੋ ਚੁੱਕਿਆ ਇਸ ਟਾਈਮ 5 ਹੀ ਲਾ ਲਓ ਵੱਜ ਚੁੱਕੇ ਨੇ। ਅਤੇ ਅਸੀਂ ਕੈਬ ਬੁੱਕ ਕੀਤੀ ਹੈ। ਕੈਬ ਕਿੱਥੋਂ ਬੁੱਕ ਕੀਤੀ ਹੈ ਮੁਕੱਦਰ ਸਿੰਘ? ਜੈਂਡੈਕਸ ਐਪ। ਜੈਂਡੈਕਸ ਐਪ ਆ ਇੱਕ, ਅਤੇ ਜਿਹਦੇ ਤੋਂ ਕਿ ਤੁਸੀਂ ਬਹੁਤ ਸਸਤੀਆਂ ਰਾਈਡਸ ਬੁੱਕ ਕਰ ਸਕਦੇ ਹੋ ਇੱਥੇ, ਜਿਹੜੀ ਚੱਲਦੀ ਆ ਰਸ਼ੀਆ ਦੇ ਵਿੱਚ, ਅਤੇ ਜੈਂਡੈਕਸ ਇਹਨੂੰ ਕਹਿੰਦੇ ਆ ਵੈਸੇ। ਅਤੇ ਇੱਥੋਂ ਤੁਸੀਂ ਬੁੱਕ ਕਰ ਸਕਦੇ ਹੋ। ਅਸੀਂ ਅੱਜ ਇਹਨੂੰ ਯੂਜ਼ ਕਰ ਰਹੇ ਹਾਂ ਏਅਰਪੋਰਟ ਜਾਣ ਵਾਸਤੇ, ਕਿਉਂਕਿ ਜਿਹੜੀ ਮੈਟਰੋ ਸੀਗੀ ਉਹ ਕਾਫੀ ਟਾਈਮ ਲੈ ਰਹੀ ਸੀ, ਮੈਟਰੋ ਚੱਲਣੀ ਵੀ 6:45 ਸੀਗੀ, ਅਤੇ ਇਸ ਕਰਕੇ ਅਸੀਂ ਲੇਟ ਹੋ ਜਾਣਾ ਕਿਉਂਕਿ ਏਅਰਪੋਰਟ 'ਤੇ 1.5-2 ਘੰਟੇ ਪਹਿਲਾਂ ਚਾਹੀਦੇ ਹਾਂ। ਇਸ ਕਰਕੇ ਅਸੀਂ ਇੱਥੋਂ ਰਾਈਡ ਬੁੱਕ ਕਰ ਰਹੇ ਹਾਂ ਸਾਰੀ। 400 ਰੁਪਇਆ ਲਊਗੀ ਇੱਥੋਂ ਏਅਰਪੋਰਟ ਛੱਡਣਾ, 10 ਕਿਲੋਮੀਟਰ ਏਅਰਪੋਰਟ ਆ। ਉੱਦਾਂ ਜੇ ਹੋਟਲ ਤੋਂ ਲੈ ਰਹੇ ਸੀਗੇ ਉਹ ਸਾਡੇ ਕੋਲ ਚਾਰਜ ਕਰ ਰਹੇ ਸੀ 1200 ਰੁਪਇਆ। ਇਸ ਕਰਕੇ ਅਸੀਂ ਇਹ ਟਰਾਈ ਕਰ ਰਹੇ ਹਾਂ, ਦੇਖਦੇ ਹਾਂ ਕਿਵੇਂ ਦਾ ਰਹਿੰਦਾ, ਅਤੇ ਬਾਕੀ ਇਨਫੋਰਮੇਸ਼ਨ ਤੁਹਾਨੂੰ ਨਾਲ ਨਾਲ ਦਿੰਦੇ ਹਾਂ। ਆ ਜਾਓ। ਓਕੇ, ਬਾਈ ਬਹੁਤ ਵਧੀਆ ਰਾਈਡ ਸੀਗੀ। 400 ਰੁਪਇਆ ਚਾਰਜ ਕੀਤਾ ਇਹਨੇ ਬਸ ਸਾਨੂੰ ਏਅਰਪੋਰਟ ਛੱਡਣ ਦਾ, ਅਤੇ ਮੁੰਡਾ ਬਹੁਤ ਨਾਈਸ ਸੀਗਾ, ਬਹੁਤ ਬਾਈ। ਅਤੇ ਸਟੂਡੈਂਟ ਸੀਗਾ ਵੈਸੇ ਉਹ, ਜਿਹੜੇ ਸਟੱਡੀ ਕਰਦਾ ਅਤੇ ਰਾਤ ਨੂੰ ਜੋਬ ਕਰਦਾ ਸੀਗਾ। ਅਤੇ ਹੁਣ ਆਪਾਂ ਇੱਥੋਂ ਨਿਕਲਣ ਲੱਗੇ ਹਾਂ। ਆਪਾਂ ਨੂੰ ਟਾਈਮ ਲੱਗਿਆ ਸਿਰਫ ਉਹਨੇ ਲਾਏ 15 ਮਿੰਟ ਸਾਨੂੰ ਕਾਰ 'ਚ, ਅਤੇ ਮੁਕੱਦਰ ਸਾਰੇ ਨੂੰ ਟੈਨਸ਼ਨ ਸੀ ਵੀ ਏਅਰਪੋਰਟ ਕਿੱਦਾਂ ਪਹੁੰਚਣਾ। ਮੈਟਰੋ ਆਉਂਦੀ ਹੈ ਵੈਸੇ, ਬਟ ਵਧੀਆ ਸੀ। ਹੈਲੋ ਮੈਨ, ਕੀ ਹਾਲ ਚਾਲ ਨੇ? ਹੈਲੋ, ਇਹਦੇ ਪਤੰਦਰ ਬੋਲਦੇ ਹੀ ਨਹੀਂ ਯਾਰ। ਹੈਲੋ, ਹਾਊ ਆਰ ਯੂ? ਦੇਖ ਲਓ ਕਿੱਡੀ ਟੈਕਨੋਲੋਜੀ ਫਾਸਟ ਹੋ ਗਈ ਆ। ਮਦਰ ਬੁਲਾਇਆ ਨੂੰ, ਹਾਂ ਕਿੰਨੀ ਫਾਸਟ ਹੋ ਗਈ ਆ ਟੈਕਨੋਲੋਜੀ। ਇਹ ਰੂਮਸ ਨੇ ਅਤੇ ਏਅਰਪੋਰਟ ਦੇ ਉੱਤੇ ਖਾਣਿਆਂ ਜਾਂ ਅੰਗੂਰ ਮਿਲ ਜਾਂਦਾ ਤੁਹਾਨੂੰ, 450 ਰੁਪਈਆ ਦੇਣਾ ਪੈਂਦਾ ਇੱਧਰ ਦਾ, ਅਤੇ 1 ਘੰਟੇ ਦਾ ਚਾਰਜ ਕਰਦੇ ਨੇ, ਅਤੇ ਬਹੁਤ ਸੋਹਣੇ ਬਣਾਏ ਹੋਏ ਨੇ ਦੋਸਤੋ। ਵਾਪਸੀ ਆ ਹੁਣ ਇੰਡੀਆ ਨੂੰ, ਬਟ ਉਹ ਤੋਂ ਪਹਿਲਾਂ ਤੁਹਾਨੂੰ ਇੰਜੋਏ ਕਰਾਵਾਂਗੇ ਅਸੀਂ ਤਾਸ਼ਕੰਦ ਸਿਟੀ, ਠੀਕ ਹੈ? ਜਿੱਦਾਂ ਕਿ ਵੀਜ਼ਾ ਵੀ ਤੁਹਾਨੂੰ ਦੱਸਦਾ ਕਿਵੇਂ ਮਿਲਦਾ, ਉੱਥੇ ਪਹੁੰਚ ਕੇ ਤੁਹਾਨੂੰ ਇਨਫੋਰਮੇਸ਼ਨ ਨਾਲ ਪ੍ਰੋਪਰ ਦਿਊਂਗਾ, ਜਿਹੜਾ ਕਿ ਅਰਾਈਵਲ ਵੀਜ਼ਾ ਮਿਲ ਜਾਂਦਾ ਫਰੀ ਆਫ ਕੋਸਟ, ਠੀਕ ਆ? 72 ਘੰਟੇ ਲਈ ਵੈਲਿਡ ਹੁੰਦਾ ਉਹ, ਟ੍ਰਾਂਜਿਟ ਵੀਜ਼ਾ ਕਹਿੰਦੇ ਨੇ ਉਹਨੂੰ। ਅਤੇ ਇੱਥੇ ਇਮੀਗ੍ਰੇਸ਼ਨ ਵੀ ਦੁਬਾਰਾ ਹੁੰਦੀ ਆ, ਕੋਈ ਪੁੱਛਦੇ ਨਹੀਂ ਉਹ ਜ਼ਿਆਦਾ ਕੁਐਸ਼ਨ, ਸਿਰਫ ਉਹਦਾ ਪੇਜ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਉਹ ਸਾਂਭ ਕੇ ਰੱਖਣਾ, ਉਹ ਇੱਥੇ ਉਹ ਵਾਪਸ ਲੈਂਦੇ, ਤੁਹਾਡੇ ਕੋਲ ਪੇਜ ਨਹੀਂ ਹੈਗਾ ਫਿਰ ਇਸ਼ੂ ਹੋਊਗਾ, ਅਦਰਵਾਈਜ਼ ਕੋਈ ਇਸ਼ੂ ਨਹੀਂ, ਅਤੇ ਆਰਾਮ ਨਾਲ ਤੁਸੀਂ ਨਿਕਲ ਸਕਦੇ ਹੋ, ਕੋਈ ਰੌਲਾ ਨਹੀਂ ਹੈਗਾ। ਅਤੇ ਹੁਣ ਆਪਾਂ ਚੱਲਦੇ ਹਾਂ ਤਾਸ਼ਕੰਦ ਨੂੰ, ਇਹ ਡਿਊਟੀ ਫਰੀ ਆ ਪਿੱਛੇ। ਤਾਸ਼ਕੰਦ ਪਹੁੰਚ ਗਏ ਹਾਂ, ਅਤੇ ਜਹਾਜ਼ ਲੈਂਡ ਹੋ ਗਿਆ ਸੀ ਕੋਈ ਆਲਮੋਸਟ 3 ਵਜੇ, ਠੀਕ ਆ, ਰਾਤ ਦੇ। ਅਤੇ ਹੁਣ ਏਅਰਪੋਰਟ 'ਤੇ ਬੈਠੇ ਹਾਂ। ਟ੍ਰਾਂਜਿਟ ਵੀਜ਼ਾ ਹੁੰਦਾ ਜਿਹੜਾ ਕਿ ਤੁਸੀਂ ਲੈ ਸਕਦੇ ਹੋ ਫਰੀ ਆਫ ਕੋਸਟ, ਬਟ ਉਹਦੀਆਂ ਕੁਝ ਕੰਡੀਸ਼ਨਸ ਨੇ। ਕੀ ਕੰਡੀਸ਼ਨਸ ਨੇ? ਕਿ ਤੁਹਾਡੇ ਕੋਲ ਬੋਰਡਿੰਗ ਪਾਸ ਹੋਣੇ ਚਾਹੀਦੇ ਨੇ ਵਾਪਸ ਜਾਣ ਵਾਲੇ, ਅਤੇ ਅਰਾਈਵਲ ਵੀਜ਼ਾ ਹੁੰਦਾ ਇਹ ਫਰੀ ਆਫ ਕੋਸਟ। ਅਤੇ ਤੁਸੀਂ ਇੱਥੇ ਸਿਟੀ ਘੁੰਮ ਸਕਦੇ ਹੋ, ਮਤਲਬ ਜੇ ਤੁਹਾਡੀ 7 ਘੰਟੇ ਦਾ ਸਟੇ ਆ ਤਾਂ ਤੁਸੀਂ ਉੱਥੇ ਘੁੰਮ ਕੇ ਆ ਸਕਦੇ ਹੋ, ਫਿਰ ਜੇ ਜ਼ਿਆਦਾ ਸਟੇ ਆ ਤਾਂ ਵੀ ਤੁਸੀਂ ਘੁੰਮ ਸਕਦੇ ਹੋ। ਅਤੇ ਇੱਥੇ ਮੈਟਰੋ ਵੀ ਵਰਕ ਕਰ ਰਹੀ ਆ, ਅਤੇ ਨਾਲੇ ਕੁਛ ਕੁਛ ਸਿਟੀ ਕੋਲ ਹੀ ਆ, ਅਤੇ ਤੁਹਾਨੂੰ ਮੈਂ ਮੈਪ ਦਿਖਾਉਂਦਾ ਹਾਂ, ਅਤੇ ਤੁਸੀਂ ਆਪਣਾ ਪਲਾਨ ਕਰਕੇ ਘੁੰਮ ਸਕਦੇ ਹੋ, ਫਿਰ ਅੰਦਰ ਆ ਸਕਦੇ ਹੋ ਅਤੇ ਜਾ ਸਕਦੇ ਹੋ, ਹੋਰ ਕੋਈ ਜ਼ਿਆਦਾ ਦੀਆਂ ਕੰਡੀਸ਼ਨਸ ਨਹੀਂ ਹੈਗੀਆਂ। ਹੁਣ ਮੱਥਾ ਮਾਰਦੇ ਹਾਂ ਬਾਹਰ ਜਾ ਕੇ ਕੀ ਬਣਦਾ, ਅਤੇ ਕਿਵੇਂ ਘੁੰਮ ਸਕਦੇ ਹਾਂ ਵਧੀਆ ਤਰੀਕੇ ਨਾਲ ਸਿਟੀ, ਕਿਉਂਕਿ ਸਾਡੇ ਕੋਲ 13 ਘੰਟੇ ਦਾ ਸਟੇ ਆ, ਸਾਡੀ ਹੁਣ ਸ਼ਾਮ ਨੂੰ ਫਲਾਈਟ ਆ 6:15, ਇਸ ਕਰਕੇ ਜਾਂਦਿਆਂ ਵਾਰ ਅਸੀਂ ਨਹੀਂ ਸੀ ਰੁਕੇ। ਇਹ ਤੁਹਾਡੇ ਲਈ ਸਰਪ੍ਰਾਈਜ਼ ਸੀਗਾ ਇੱਕ, ਜਿਹੜਾ ਕਿ ਹੁਣ ਤੁਹਾਨੂੰ ਦੇ ਰਹੇ ਹਾਂ। ਅਤੇ ਬਾਕੀ ਚੱਲਦੇ ਹਾਂ ਹੁਣ, ਥੋੜ੍ਹਾ ਮੱਥਾ ਜਿਹਾ ਮਾਰ ਕੇ ਦਿਨ ਨਿਕਲਦਾ, ਕਿਉਂਕਿ ਅਜੇ ਤਾਂ ਟਾਈਮ ਹੈਗਾ 2-3 ਘੰਟੇ, ਕਿਉਂਕਿ ਸਨਰਾਈਜ਼ ਇੱਥੇ 8 ਵਜੇ ਹੋਣਾ, ਅਤੇ ਕਿਉਂਕਿ ਦਿਨ ਚੜੂਗਾ ਤਾਂ ਫਿਰ ਹੀ ਚੱਲਾਂਗੇ। ਇੱਥੇ ਠੰਡਾ ਨਹੀਂ ਹੈਗਾ ਜ਼ਿਆਦਾ, ਇਸ ਟਾਈਮ +4 ਟੈਂਪਰੇਚਰ ਆ, ਅਤੇ ਮੇ ਬੀ ਦਿਨੇ ਘਟੂਗਾ ਹੋਰ, ਅਤੇ ਕੋਈ ਜ਼ਿਆਦਾ ਫਰਕ ਨਹੀਂ। 19 ਅਸੀਂ ਏਅਰਪੋਰਟ ਤੋਂ ਹੀ ਕਰੰਸੀ ਚੇਂਜ ਕਰਾਈ ਆ, ਤਾਂ ਹੀ ਕਹਿੰਦਾ ਨਾ ਡੋਲਰ ਲੈ ਕੇ ਆਓ, ਇੱਥੇ ਰੁਪਈਆ ਨਹੀਂ ਪੁੱਛਦੇ, ਇੰਡੀਅਨ ਕਰੰਸੀ ਨੂੰ ਨਹੀਂ ਪੁੱਛਦੇ ਇੱਥੇ, ਕਹਿੰਦੇ ਵੀ ਡੋਲਰ ਹੈਗੇ ਤਾਂ ਦੇ ਦਿਓ। $1 ਦਾ ਇੱਥੇ 9,500 ਰੁਪਈਆ ਮਿਲਿਆ, ਅਸੀਂ $2 ਐਕਸਚੇਂਜ ਕਰਾਏ, ਇਹਨਾਂ ਨੇ ਬਿੱਲ ਵੀ ਦਿੱਤਾ ਸਾਨੂੰ। ਅਤੇ ਇਸ ਚੀਜ਼ ਦਾ ਧਿਆਨ ਰੱਖਿਓ, ਇੱਥੇ ਏਅਰਪੋਰਟ ਤੋਂ ਹੀ ਕਾਰਨਰ, ਦੋਵਾਂ ਕਾਰਨਰ ਦੇ ਉੱਤੇ ਹੈਗੇ ਨੇ ਅਰਾਈਵਲ ਵਾਲੀ ਜਗ੍ਹਾ 'ਤੇ। We'll be right back.
ਅਤੇ ਅੱਜ ਆਪਾਂ ਹੈਗੇ ਹਾਂ ਤਾਸ਼ਕੰਦ ਉਜ਼ਬੇਕਿਸਤਾਨ ਜਿਹੜੀ ਕੰਟਰੀ ਹੈ ਇੱਕ ਉਹਦਾ ਸ਼ਹਿਰ ਹੈ ਕੈਪੀਟਲ ਆ ਵੈਸੇ ਤਾਂ ਅਤੇ ਇਹ ਛੋਟਾ ਜਿਹਾ ਸ਼ਹਿਰ ਆ ਅਤੇ ਕਾਫੀ ਵਧੀਆ ਸਾਡਾ ਇੱਥੇ ਅੱਜ ਮਤਲਬ ਸਟੇ ਸੀਗਾ ਮਤਲਬ ਆਲਮੋਸਟ 13 ਘੰਟੇ ਦਾ ਫਿਰ ਅਸੀਂ ਡਿਸਾਈਡ ਕੀਤਾ ਕਿ ਘੁੰਮਿਆ ਜਾਵੇ ਅੱਜ ਕਿਉਂਕਿ ਇੱਥੇ ਟ੍ਰਾਂਜਿਟ ਵੀਜ਼ਾ ਮਿਲ ਜਾਂਦਾ ਜਿਹੜਾ ਕਿ ਬਿਲਕੁਲ ਫ੍ਰੀ ਆ ਅਤੇ ਇਹ ਕੰਟਰੀ ਦੀ ਕਰੰਸੀ ਵੀ ਬਹੁਤ ਥੱਲੇ ਆ ਜੇ ਆਪਣਾ 1 ਰੁਪਈਆ ਅਤੇ ਇੱਥੇ ਆਪਣੇ 132 ਰੁਪਏ ਬਣਦੇ ਨੇ ਠੀਕ ਹੈ ਬਟ ਸੇਮ ਲਾਈਕ ਇੰਡੋਨੇਸ਼ੀਆ ਆਪਾਂ ਅਮੀਰ ਵਾਲੀ ਫੀਲਿੰਗ ਲੈ ਸਕਦੇ ਹਾਂ ਇੱਥੇ ਆਣ ਕੇ ਅਤੇ ਜੇ ਤੁਹਾਡੇ ਕੋਲ ਯੂਰੋ US ਡਾਲਰ ਆ 1 US ਡਾਲਰ ਦਿਓਗੇ ਤੁਹਾਨੂੰ 9500 ਰੁਪਈਆ ਮਿਲੂਗਾ ਅੱਜ ਦੇ ਰੇਟ ਦੇ ਹਿਸਾਬ ਨਾਲ ਇਸ ਕਰਕੇ ਅਸੀਂ ਏਅਰਪੋਰਟ ਤੋਂ ਕਰੰਸੀ ਚੇਂਜ ਕਰਾਈ ਪਹਿਲਾਂ ਤਾਂ ਬਾਕੀ ਫਿਰ ਅਸੀਂ ਉੱਥੋਂ ਇੱਕ ਜ਼ੈਂਡਿਕ ਐਪ ਜ਼ੈਂਡੈਕਸ ਟੈਕਸੀ ਐਪ ਆ ਜਿਹੜੀ ਕਿ ਤੁਸੀਂ ਯੂਰਪ ਵਿੱਚ ਰਸ਼ੀਆ ਵਿੱਚ ਵੀ ਯੂਜ਼ ਕਰ ਸਕਦੇ ਹੋ ਬਹੁਤ ਸਸਤੀ ਆ ਅਤੇ ਅਸੀਂ ਇੱਥੇ ਉਹ ਯੂਜ਼ ਕੀਤੀ ਤੁਹਾਨੂੰ ਵਾਈਫਾਈ ਮਿਲ ਜੂਗਾ ਉੱਥੇ ਏਅਰਪੋਰਟ 'ਤੇ ਹੀ ਅਤੇ ਤੁਸੀਂ ਉੱਥੋਂ ਟ੍ਰਾਂਜਿਟ ਵੀਜ਼ਾ ਲੈ ਸਕਦੇ ਹੋ ਸਿਰਫ ਤੁਹਾਡੇ ਕੋਲ ਇੱਕ ਬੋਰਡਿੰਗ ਪਾਸ ਹੋਣਾ ਚਾਹੀਦਾ ਤੁਹਾਡੇ ਕੋਲ ਵੀਜ਼ਾ ਹੋਣਾ ਚਾਹੀਦਾ ਵੈਲਿਡ ਅਤੇ ਹੋਰ ਕੁਛ ਨਹੀਂ ਚਾਹੀਦਾ ਅਤੇ ਤੁਹਾਡੇ ਕੋਲ ਟਿਕਟ ਹੋਣੀ ਚਾਹੀਦੀ ਮਤਲਬ ਵਾਪਸੀ ਦੀ ਵੀ ਠੀਕ ਆ ਫਿਰ ਉਹ ਤੁਹਾਨੂੰ ਦੇ ਦਿੰਦੇ ਆ ਅਤੇ ਨੋਰਮਲ ਵੀਜ਼ਾ ਮਿਲ ਸਟਾਰਟਿੰਗ ਜਿਹੜੇ ਕਾਊਂਟਰ ਆਏ ਨੇ ਉੱਥੋਂ ਠੀਕ ਆ ਫਿਰ ਆਪਾਂ ਹੁਣ ਸ਼ਹਿਰ 'ਚ ਆ ਗਏ ਹਾਂ ਅਤੇ ਮੇਨ ਗੱਲ ਇੱਕ ਹੋਰ ਦੱਸਣ ਵਾਲੀ ਆ ਕਿ ਉੱਥੋਂ ਟੈਕਸੀ ਕਰਾਓਗੇ ਤਾਂ ਬਹੁਤ ਮਹਿੰਗੀ ਪਊਗੀ ਤੁਸੀਂ ਜੈਂਡੈਕਸ ਐਪ ਪਰ ਉਹ ਵੈਸੇ ਇੱਥੇ ਮੈਟਰੋ ਵੀ ਹੈਗੀ ਆ ਬਟ ਏਅਰਪੋਰਟ 'ਤੇ ਨਹੀਂ ਹੈਗੀ ਬਾਹਰ ਮਤਲਬ ਨਿਕਲ ਕੇ ਆਉਣਾ ਪੈਂਦਾ ਕਾਫੀ ਅਤੇ ਬਾਕੀ ਹੁਣ ਆਪਾਂ ਸਿਟੀ 'ਚਾਂ ਕੁਛ ਘੁੰਮਾਂਗੇ ਇੱਥੇ ਵੇਖਾਂਗੇ ਕੀ ਵੇਖਣ ਵਾਲਾ ਆ ਅਤੇ ਫਿਰ ਆਪਾਂ ਕੁਛ ਖਾਵਾਂਗੇ ਫਿਰ ਆਪਾਂ ਵਾਪਸ ਚਲੇ ਜਾਵਾਂਗੇ ਕਿਉਂਕਿ ਸਾਡਾ ਫਲਾਈਟ ਹੈਗੀ ਆ 6 ਵਜੇ ਦੀ ਅਜੇ ਫਿਲਹਾਲ ਟਾਈਮ ਹੋਇਆ 9 ਵਜੇ ਨੇ ਸਵੇਰ ਦੇ ਮਾਰਕੀਟ ਓਪਨ ਹੋ ਹੀ ਰਹੀ ਆ ਅਤੇ ਬਾਕੀ ਕਹਿੰਦੇ ਸੋਹਣੀ ਆ ਸਿਟੀ ਇਹ ਕਾਫੀ ਆਪਾਂ ਹੁਣ ਇੰਜੋਏ ਕਰਦੇ ਹਾਂ ਇਹਨੂੰ ਵੈਸੇ ਇਹ ਸੈਂਟਰ ਆ ਸ਼ਹਿਰ ਦਾ ਇਹ ਪਾਰਕ ਵਾਹਵਾ ਸੋਹਣੀ ਬਣੀ ਹੋਈ ਆ ਅਤੇ ਤੁਸੀਂ ਇੰਜੋਏ ਕਰ ਸਕਦੇ ਬਹਿ ਸਕਦੇ ਹੋ ਚਿੱਲ ਮਾਰ ਸਕਦੇ ਹੋ ਜ਼ਿਆਦਾ ਦੂਰ ਨਹੀਂ ਹੈਗੀ ਏਅਰਪੋਰਟ ਤੋਂ ਕੋਲ ਹੀ ਆ ਮਤਲਬ ਆਲਮੋਸਟ ਤੁਹਾਨੂੰ ਬਾਏ ਕਾਰ 'ਤੇ ਲੱਗਣਗੇ 10-15 ਮਿੰਟ ਹੀ ਬਸ ਜ਼ਿਆਦਾ ਨਹੀਂ ਹੈਗੇ ਹੁਣ ਆਪਾਂ ਸ਼ੁਕਰੀਆ ਵੈਸੇ ਬਾਈ ਬਹੁਤ ਅਮੀਰਾਂ ਵਾਲੀ ਫੀਲਿੰਗ ਆ ਰਹੀ ਮੈਨੂੰ ਐਡੇ ਤਗੜੇ ਰੈਸਟੋਰੈਂਟ 'ਚ ਬੈਠੇ ਹਾਂ ਅਸੀਂ ਤੁਸੀਂ ਚੈੱਕ ਕਰੋ ਇੱਥੇ ਕਿੰਨਾ ਮਹਿੰਗਾ ਸਮਾਨ ਪੀਜ਼ੇ ਚੈੱਕ ਕਰੋ ਨਾ ਸੋਰੀ ਯੈਸ ਇਹ ਜਿਹੜੀ ਕੌਫੀ ਆਈ ਆ ਨਾ ਇਹ ਕੌਫੀ ਆਈ ਆ ਸਿਰਫ 17 ਰੁਪਈਆਂ 'ਚ ਪਰ ਇਹਨਾਂ ਦੀ ਬਣਦੀ ਹੈ 10,000 ਦੀ ਆਹ ਵੇਖੋ ਮੈਂ ਪੇ ਕਰਕੇ ਆਇਆ ਇਹਨਾਂ ਦਾ ਮੈਂ ਪੇ ਕੀਤਾ 9,094 ਰੁਪਈਏ ਅਤੇ 400 ਰੁਪਈਆ ਤੁਹਾਨੂੰ ਪੀਜ਼ਾ ਦਿਖਾਉਣਾ ਮੈਂ ਇੱਥੇ ਹਾਂ ਆਹ ਚੈੱਕ ਕਰੋ ਤੁਸੀਂ ਪੀਜ਼ੇ ਦਾ ਰੇਟ ਚੈੱਕ ਕਰੋ 58,000 ਅਤੇ 400 ਰੁਪਈਏ ਦਾ ਕਿਆ ਫੀਲਿੰਗ ਹੈ ਨਾ ਵੈਸੇ ਦੇਸ਼ਾਂ 'ਚ ਜਾਣਾ ਚਾਹੀਦਾ ਇੰਡੋਨੇਸ਼ੀਆ ਵੀ ਸੇਮ ਲਾਈਕ ਬਟ ਇੰਡੋਨੇਸ਼ੀਆ 'ਚ ਇਹਦੇ ਨਾਲੋਂ ਜ਼ਿਆਦਾ ਚੀਪ ਆ ਮੀਨਜ਼ ਉੱਥੇ ਲੱਖਾਂ ਰੁਪਈਆਂ ਦੇ ਨੋਟ ਨੇ ਮੇਰੇ ਕੋਲ ਘਰੇ ਪਏ ਹੋਏ ਨੇ ਮੈਂ ਦਿਖਾਊਂਗਾ ਤੁਹਾਨੂੰ 38,800 ਦਾ ਪੀਜ਼ਾ ਬ੍ਰੇਕਫਾਸਟ ਕਰਨ ਦਾ ਸਵਾਦ ਆ ਗਿਆ ਬਈ ਇੰਨੀ ਮਹਿੰਗੀ ਇੰਨੀ ਸ਼ਾਹੀ ਫੀਲਿੰਗ ਲੈ ਕੇ ਅੱਜ ਨਾ ਵੈਸੇ ਬੜੇ ਚਿਰ ਬਾਅਦ ਲਈ ਵੈਸੇ ਇੰਡੋਨੇਸ਼ੀਆ ਲਈ ਸੀਗੀ ਹੁਣ ਇੱਥੇ ਲੈ ਲਈ ਅਤੇ ਰੀਜ਼ਨ ਦੱਸਾਂਗੇ ਲਾਸਟ 'ਚ ਫਿਲਹਾਲ ਤੁਸੀਂ ਇੰਜੋਏ ਕਰੋ ਅਤੇ ਵੈਸੇ ਇੱਥੇ ਅਜੇ ਤੱਕ ਕੋਈ ਨਹੀਂ ਆਇਆ ਅਜੇ ਸਭ ਖਾਲੀ ਪਿਆ ਦੇਖੋ ਟਾਈਮ ਹੋ ਚੁੱਕਿਆ 10:30 ਸਵੇਰ ਦੇ ਅੱਜ ਸੰਡੇ ਆ ਵੈਸੇ ਬੇਸਿਕਲੀ ਪਰ ਮਾਰਕੀਟਸ ਓਪਨ ਹੋ ਰਹੀਆਂ ਕਿਉਂਕਿ ਇੱਥੇ 9 ਵਜੇ ਬਾਜ਼ਾਰ ਖੁੱਲ੍ਹਦਾ ਹੈ ਅਤੇ ਲੋਕ 9 ਵਜੇ ਤੋਂ ਬਾਅਦ ਹੀ ਨਿਕਲਦੇ ਆ ਬਾਈ ਵੈਸੇ ਇੱਕ ਗੱਲ ਕਹਿਣੀ ਚਾਹੁੰਦੇ ਹਾਂ ਅਸੀਂ ਦੋਵੇਂ ਜਾਣੇ ਹੀ ਪੰਜਾਬੀਆਂ ਦੀ ਪਛਾਣ ਵੱਖਰੀ ਆ ਲੋਕ ਪਛਾਣ ਲੈਂਦੇ ਆ ਦੂਰੋਂ ਹੀ ਇੰਡੀਅਨਸ ਕਰਕੇ ਭਾਵੇਂ ਕਿ ਚਲੋ ਉਹਨਾਂ ਨੂੰ ਇੰਨਾ ਨਹੀਂ ਪਤਾ ਕਿ ਇਹ ਪੰਜਾਬ ਸਟੇਟ ਤੋਂ ਨੇ ਬਟ ਫਿਰ ਵੀ ਉਹ ਪਛਾਣ ਲੈਂਦੇ ਨੇ ਕਿ ਇੰਡੀਅਨਸ ਨੇ ਅਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਇੱਦਾਂ ਬੁਲਾਉਂਦਾ ਤੁਹਾਨੂੰ ਹੁਣ ਵੀ ਲੋਕ ਲੰਘਦੇ ਨੇ ਇੰਡੀਆ ਕਰਦੇ ਨੇ ਤਾਂ 1, 2, 3 ਜਿੰਨੀਆਂ ਦਿਖਣ ਦੀਆਂ ਭਰਾ ਸ਼ਾਪ ਲੈਡੀ ਦਿਖਣ ਦੀਆਂ ਇੱਥੇ ਮੇਰੇ ਹਿਸਾਬ ਨਾਲ ਕੰਪਨੀ ਦਾ ਕੰਟਰੈਕਟ ਲੱਗਦਾ ਕਿ ਉਹਨਾਂ ਦਾ ਪੱਕੇ ਵਾਲਾ ਹੀ ਕਿਉਂਕਿ ਜਿੰਨ ਟੋਟਲੀ ਗੱਡੀਆਂ ਸ਼ੈਵਲੈਟ ਨੇ 90%
ਇੱਥੇ ਤਾਂ ਵੈਸੇ ਲੋਕੀ ਨਾ ਆਪ ਬੁਲਾ ਰਹੇ ਨੇ, ਮਤਲਬ ਬਹੁਤ ਵਧੀਆ ਲੋਕੀ ਨੇ, ਮਤਲਬ ਪੁਲਿਸ ਵਾਲੇ ਵੀ ਹੈਲੋ ਕਰਕੇ ਲੰਘ ਰਹੇ ਨੇ, ਮਤਲਬ ਕਾਰ 'ਤੇ ਜੇ ਕੋਈ ਜਾ ਰਿਹਾ ਉਹ ਮਤਲਬ ਇੱਕ ਸਾਲ ਇੱਦਾਂ ਪ੍ਰਾਹੁਣੇ ਨਹੀਂ ਆ ਜਾਂਦੇ ਘਰੇ, ਉੱਦਾਂ ਸਾਨੂੰ ਟ੍ਰੀਟ ਕਰ ਰਹੇ ਨੇ ਲੋਕੀ, ਅਤੇ ਕਾਫੀ ਵਧੀਆ ਹੈ ਅਤੇ ਹੁਣ ਕਰਾਊਡ ਵੱਧ ਰਿਹਾ। ਹੁਣ ਆਪਾਂ ਜਿਹੜੀ ਇਹਨਾਂ ਦੀ ਵੈਸੇ ਤਾਂ ਸਿਟੀ ਬਹੁਤ ਸੋਹਣੀ ਆ, ਬਹੁਤ ਕੁਛ ਦੇਖਣ ਨੂੰ, ਬਟ ਸਾਡੇ ਕੋਲ ਟਾਈਮ ਘੱਟ ਆ, ਹੁਣ ਵੈਸੇ ਵੱਜ ਚੁੱਕੇ ਨੇ 12। ਅਤੇ ਇੱਕ ਇੱਥੇ ਮੇਨ ਜਿਹੜੀ ਮਾਰਕੀਟ ਆ ਜਿੱਥੇ ਕਿ ਸਾਰਾ ਕੁਛ ਲੋਕ ਸ਼ੋਪਿੰਗ ਕਰਦੇ ਆ, ਮਤਲਬ ਕਾਫੀ ਤਕੜੀ ਮਾਰਕੀਟ ਆ, ਉੱਥੇ ਚੱਲਾਂ ਗਿਆ ਆਪਣੇ ਕਿ ਤੁਸੀਂ ਦੇਖ ਸਕਦੇ ਹੋ। ਓ ਆ ਸਾਹਮਣੇ ਤਸ਼ਕੇਂਟ ਗੁੰਬਸ ਇਹ ਉਹ ਵਾਲੀ ਸਾਰੀ। ਇਹ ਮੇਨ ਇਹਨਾਂ ਦੀ ਮਾਰਕੀਟ ਸੀਗੀ, ਅੰਦਰ ਮਤਲਬ ਸਾਰਾ ਕੁਛ ਅਵੇਲੇਬਲ ਆ, ਇੱਥੇ ਆਲੇ ਦੁਆਲੇ ਫਰੂਟ ਹੋ ਗਏ, ਪਨੀਰ ਵਗੈਰਾ, ਅੰਦਰ ਚਿਕਨ ਚੁਕਨ ਕਾਫੀ ਕੁਛ ਸੀਗਾ, ਅਤੇ ਇਹ ਮਤਲਬ ਲੋਕਲ ਮਾਰਕੀਟ ਨੂੰ ਇਹਨਾਂ ਦੀ ਕਹਿੰਦੇ ਨੇ। ਬਾਕੀ ਹੁਣ ਆਪਾਂ ਹੌਲੀ ਹੌਲੀ ਤੁਰੇ ਚੱਲਦੇ ਹਾਂ ਆਪਣੇ ਏਅਰਪੋਰਟ ਵੱਲੋਂ। ਬਾਈ ਯਾਰ ਬਹੁਤ ਸੋਹਣੀਆਂ ਪਲੇਟਾਂ ਨੇ, ਮੇਰਾ ਜੀ ਕਰਨ ਡਿਆ ਖੜਨ ਨੂੰ, ਪਰ ਮੈਂ ਖੜ ਨਹੀਂ ਸਕਦਾ ਕਿਉਂਕਿ ਮੇਰੇ ਕੋਲ ਬੈਗ ਹੈ ਨਹੀਂ, ਅਤੇ ਚੀਨੀ ਮਿੱਟੀ ਦੀਆਂ ਨੇ, ਅਤੇ ਬਹੁਤ ਸੋਹਣੀਆਂ ਸਸਤੀਆਂ ਨੇ, ਮਤਲਬ 30 ਰੁਪਏ ਦੀ ਇੱਕ ਪਲੇਟ ਆ ਸਾਰੀ, ਅਤੇ ਵੱਡੀ ਜਿਹੜੀ ਪਲੇਟ ਆ ਉਹ 40 ਰੁਪਏ ਦੀ ਆ, ਬਹੁਤ ਸੋਹਣੀਆਂ ਨੇ, ਪਰ ਬੈਗ ਹੁੰਦਾ ਤਾਂ ਮੈਂ ਜ਼ਰੂਰ ਲੈ ਕੇ ਜਾਂਦਾ ਯਾਰ, ਪਰ ਬਹੁਤ ਸੋਹਣੀਆਂ ਨੇ। ਮੁਕੱਦਰ ਕਹਿੰਦਾ ਉਹਨਾਂ ਦੇ ਭਾਅ ਦੇ ਅਸੀਂ ਗੋਰੇ ਹੀ ਆ, ਇਹ ਵੇਖਣੀ ਸਾਡੇ ਬਾਬਾ ਇੱਥੇ ਜਾਂਦਾ ਨਾ ਸ਼ੁਕਲ ਨੂੰ ਮੈਂ ਜੋਕਰ ਹੀ ਬਣਾਇਆ ਹੋਇਆ ਇੱਕ ਹਿਸਾਬ ਦਾ। ਰਿਕਾਰਡ ਕਾਇਮ ਕਰਤਾ ਵੀ ਅੱਜ ਅਸੀਂ 8 ਕਿਲੋਮੀਟਰ 2 ਘੰਟਿਆਂ 'ਚ ਚੱਲ ਕੇ ਆਏ ਹਾਂ, ਵਿਹਲੇ ਹੀ, ਮਤਲਬ ਕਿ ਸੋਚਿਆ ਕਿ ਛੱਡ ਤੁਰ ਕੇ ਚੱਲਦੇ ਹਾਂ, ਮਜ਼ੇ ਮੈਂ ਇੱਥੇ ਪਹੁੰਚ ਜਾਂਗੇ ਠੀਕ ਹੈ, ਟੈਕਸੀ ਕਰ ਲਵਾਂਗੇ, ਪਰ ਅਸੀਂ ਪਹੁੰਚ ਹੀ ਗਏ 12:30 ਸਿਟੀ ਤੋਂ ਚੱਲੇ ਸੀ, ਅਤੇ ਹੁਣ 2:30 ਹੋਏ ਨੇ, ਅਤੇ ਏਅਰਪੋਰਟ ਪਹੁੰਚ ਗਏ ਵਾਪਸ ਘੁੰਮ ਘੁੰਮਾ ਕੇ ਸਾਰਾ, ਵੀ ਸਾਰੀ ਵੇਖੀ ਆ ਸਿਟੀ, ਬਹੁਤ ਸੋਹਣੀ ਸਿਟੀ ਆ, ਇੰਜੋਏ ਕਰ ਸਕਦੇ ਹੋ, ਤੁਹਾਡਾ 7 ਘੰਟੇ ਦਾ ਸਟੇਅ ਹੈਗਾ, ਅਤੇ ਤੁਸੀਂ 3 ਘੰਟੇ ਕੱਢ ਕੇ ਜਾ ਸਕਦੇ ਹੋ ਵਿੱਚੋਂ, ਅਤੇ ਟੈਕਸੀ ਕਰ ਲਿਓ ਜਿਵੇਂ ਮੈਂ ਦੱਸਿਆ ਸੀਗਾ, ਸਸਤੀ ਹੈ ਬਹੁਤ ਜ਼ਿਆਦਾ, ਅਤੇ ਐਕਸਚੇਂਜ ਕਰੰਸੀ ਵੀ ਐਕਸਚੇਂਜ ਹੋ ਜਾਂਦੀ ਆ, ਬਾਹਰ ਵੀ ਤੁਹਾਡੇ ATMs ਚੱਲ ਜਾਂਦੇ ਨੇ ਜਿਹੜੇ ਇੰਟਰਨੈਸ਼ਨਲ ਨੇ, ਠੀਕ ਆ, ਅਤੇ ਲੋਕ ਵੀ ਨਾਈਸ ਨੇ, ਹੈਲਪਫੁੱਲ ਨੇ, ਅਤੇ ਬਹੁਤ ਰੌਣਕਾਂ ਲਾਉਂਦੇ ਨੇ, ਬਹੁਤ ਖੁਸ਼ ਕਰਦੇ ਨੇ, ਠੀਕ ਆ, ਅਤੇ ਮਤਲਬ ਵਧੀਆ ਸਾਡਾ ਟਾਈਮ ਸਪੈਂਡ ਹੋ ਗਿਆ ਬਾਹਰ, ਅਤੇ ਵਧੀਆ ਸਿਟੀ ਹੈ, ਘੁੰਮ ਸਕਦੇ ਤੁਸੀਂ, ਅਤੇ ਕੋਈ ਇਸ਼ੂ ਨਹੀਂ। ਬਾਕੀ ਹੁਣ ਅਸੀਂ ਚੱਲਾਂਗੇ ਵਾਪਸ ਇੰਡੀਆ ਨੂੰ, ਦਿੱਲੀ ਤੱਕ ਸਾਡੀ ਫਲਾਈਟ ਆ। ਅਸੀਂ ਕਿੱਥੇ ਕਿੱਥੇ ਘੁੰਮ ਕੇ ਆਏ ਮੈਂ ਤੁਹਾਨੂੰ ਦਿਖਾਉਂਦਾ ਹਾਂ, ਅਸੀਂ ਪਹਿਲਾਂ ਗਏ ਸੀ ਇੱਥੇ, ਠੀਕ ਆ, ਇੱਥੇ ਗਏ ਸੀ, ਫਿਰ ਅਸੀਂ ਇੱਥੇ ਗਏ ਸੀ, ਇਹ ਵੀ ਘੁੰਮਿਆ, ਇਹ ਵੀ ਘੁੰਮਿਆ, ਫਿਰ ਆਹ ਵੀ ਘੁੰਮੇ ਨੇ ਤਿੰਨੇ ਹੀ, ਫਿਰ ਅਸੀਂ ਗਏ ਸੀਗੇ ਮਾਰਕੀਟ 'ਚ, ਉਹ ਵਾਲੀ ਮਾਰਕੀਟ 'ਚ ਗਏ ਸੀਗੇ, ਠੀਕ ਹੈ, ਉਹ ਘੁੰਮ ਕੇ ਆਏ ਹਾਂ, ਫਿਰ ਅਸੀਂ ਮਤਲਬ ਇਹ ਵੀ ਘੁੰਮ ਕੇ ਆਏ ਹਾਂ, ਪਰ ਉਹ ਨਹੀਂ ਗਏ, ਮਤਲਬ ਆਲਮੋਸਟ ਅਸੀਂ ਕਾਫੀ ਸਿਟੀ ਘੁੰਮ ਆਏ ਇਹਨਾਂ ਦੀ, ਅਤੇ ਹੁਣ ਅਸੀਂ ਕਲੀਨ ਆ ਸਿਟੀ, ਕਾਫੀ ਕਲੀਨ ਆ, ਅਤੇ ਚੱਲਾਂਗੇ ਹੁਣ ਅੰਦਰ ਏਅਰਪੋਰਟ। ਚੈੱਕ ਇਨ ਹੋ ਗਿਆ ਦੁਬਾਰਾ, ਅਤੇ ਕਿਸੇ ਨੇ ਕੋਈ ਕੁਐਸਚਨ ਨਹੀਂ ਪੁੱਛਿਆ, ਨੋਰਮਲੀ ਉਹਨਾਂ ਨੇ ਸਟੈਂਪ ਲਾਈ ਆ ਅਰਾਈਵਲ ਦੀ, ਅਤੇ ਉਹ 'ਤੇ ਨਾਲ ਲਿਖਿਆ ਟ੍ਰਾਂਜ਼ਿਟ ਵੀਜ਼ਾ, ਜਿਹੜੀ ਕਿ ਜਦੋਂ ਨਿਕਲੇ ਸੀਗੇ, ਅਤੇ ਹੁਣ ਜਦੋਂ ਅਸੀਂ ਵਾਪਸ ਅੰਦਰ ਆਏ ਹਾਂ ਤਾਂ ਸਿਰਫ ਉਹਨਾਂ ਨੇ ਡਿਪਾਰਚਰ ਦੀ ਲਾਈ ਆ, ਅਤੇ ਸਟੈਂਪ ਲੱਗਦੀ ਆ, ਹੋਰ ਕੁਛ ਨਹੀਂ, ਅਤੇ ਔਨਲਾਈਨ ਤਾਂ ਚੜ੍ਹਦੇ ਹੋਣਾ ਸਿਸਟਮ, ਅਤੇ ਬਾਕੀ ਵਧੀਆ ਸੀਗਾ, ਤੁਸੀਂ ਘੁੰਮ ਸਕਦੇ ਹੋ ਉੱਥੇ ਵੀ, ਠੀਕ ਆ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਜੇ ਤੁਹਾਡੇ ਕੋਲ ਸਟੇਅ ਹੈਗਾ, ਅਤੇ ਬਾਕੀ ਇਹਦੀ ਕੁਛ ਕੰਡੀਸ਼ਨਸ ਨੇ, ਮੇ ਬੀ ਮੈਂ ਕਨਫਰਮ ਕਰਕੇ ਜਦੋਂ ਵੀਡੀਓ ਇੱਕ ਵਲੌਗ ਬਣਾਊਂਗਾ ਜਿਹੜਾ ਕਿ ਯੂਰਪ ਦਾ ਇਹਦਾ ਹੋਊਗਾ ਸਾਰਾ, ਉਹ 'ਚ ਮੈਂ ਜ਼ਰੂਰ ਇਨਫੋਰਮੇਸ਼ਨ ਦੇਊਂਗਾ, ਅਤੇ ਬਾਕੀ ਬਾਈ ਵੀਡੀਓਜ਼ ਨੂੰ ਜ਼ਰੂਰ ਸ਼ੇਅਰ ਕਰਿਓ, ਅਤੇ ਜੇ ਵਧੀਆ ਲੱਗੀਆਂ ਨੇ ਅਤੇ ਬਾਕੀ ਇੰਸਟਾਗ੍ਰਾਮ 'ਤੇ ਜ਼ਰੂਰ ਫੋਲੋ ਕਰ ਲਿਓ ਡੇਲੀ ਅਪਡੇਟਸ ਲਈ, ਹੋਰ ਤੁਹਾਨੂੰ ਉੱਥੇ ਬਹੁਤ ਜ਼ਿਆਦਾ ਨਵੇਂ ਚੀਜ਼ਾਂ ਦੀ ਇਨਫੋਰਮੇਸ਼ਨ ਮਿਲਦੀ ਰਹੂਗੀ, ਕਈ ਕੈਫੇਜ਼ ਹੋ ਗਏ, ਕਈ ਹੋਰ ਚੀਜ਼ਾਂ। ਬਾਕੀ ਹੁਣ ਅਸੀਂ ਇੱਥੋਂ ਨਿਕਲਾਂਗੇ, ਸਾਡੀ ਫਲਾਈਟ ਹੈਗੀ ਆਲਮੋਸਟ 6:30 ਦੀ, ਅਤੇ ਫਿਰ ਬਾਅਦ 'ਚ 11 ਵਜੇ ਪਹੁੰਚ ਜਾਵਾਂਗੇ ਮੇ ਬੀ ਦਿੱਲੀ, ਅਤੇ ਫਿਰ ਬਾਕੀ ਇਨਫੋਰਮੇਸ਼ਨ ਉੱਥੇ ਜਾ ਕੇ ਦੇਵਾਂਗੇ। ਫਾਈਨਲੀ ਬੈਕ ਟੂ ਦਿੱਲੀ, ਅਤੇ 1.5 ਘੰਟੇ ਦੀ ਫਲਾਈਟ ਸੀਗੀ, ਰੋਟੀ ਯਾਰ ਇਹਨਾਂ ਦੀ ਐਵੇਂ ਹੁੰਦੀ ਆ, ਸਾਨੂੰ ਭੁੱਖਾ ਹੀ ਮਾਰਿਆ ਇਹਨਾਂ ਨੇ, ਵੈਸੇ ਅੱਜ ਵੀ ਵੈੱਜ ਨਹੀਂ ਮਿਲਿਆ,
ਤੇ ਅਸੀਂ ਸਾਡੀ ਵੀ ਗਲਤੀ ਸੀਗੀ ਅਸੀਂ ਉਹ 'ਚ ਬੁੱਕ ਨਹੀਂ ਕੀਤਾ ਅਤੇ ਬਾਕੀ ਬਹੁਤ ਵਧੀਆ ਟ੍ਰਿਪ ਸੀ ਅਤੇ ਮੁੱਕਦੀ ਗੱਲ ਜਿਹੜੀ ਮਕਾਵਾਂ ਸਾਡਾ ਖਰਚਾ ਆਇਆ ਆਲਮੋਸਟ 65,000 ਰੁਪਈਆ ਵਿਦ ਟਿਕਟਸ ਵੀਜ਼ਾ ਖਾਣਾ ਪੀਣਾ ਰਹਿਣਾ ਮੋਸਕੋ ਸੇਂਟ ਪੀਟਰਬਰਗਸ ਅਤੇ ਤਾਸ਼ਕੰਦ ਪਾ ਕੇ ਠੀਕ ਆ 10 ਦਿਨ ਦਾ ਟ੍ਰਿਪ ਸੀ ਪੂਰਾ ਇੰਜੋਏ ਕੀਤਾ ਤੁਸੀਂ ਸਾਰਾ ਦੇਖਿਆ ਠੀਕ ਆ 65,000 ਰੁਪਈਆ ਲੱਗਿਆ ਸਾਡਾ ਅਤੇ ਉਹ ਤੋਂ ਜ਼ਿਆਦਾ ਨਹੀਂ ਲੱਗਿਆ ਅਤੇ ਬਾਕੀ ਹੁਣ ਅਸੀਂ ਜਾਵਾਂਗੇ ਘਰ ਅਤੇ ਸਰਦਾਰ ਦਾ ਫੋਨ ਆ ਰਿਹਾ ਅਤੇ ਨਾਲੇ ਗੱਡੀ ਲੱਗੀ ਹੋਈ ਇੱਥੇ ਦਿਲਜੀਤ ਬਾਈ ਦੇ ਘਰ ਉਹ ਪਿੱਕ ਕਰਾਂਗੇ ਅਤੇ ਫਿਰ ਆਪਾਂ ਚੱਲਾਂਗੇ ਵਾਪਸ ਪਿੰਡ ਨੂੰ ਅਤੇ ਪਰ ਕੱਲ੍ਹ ਨੂੰ ਜਾਵਾਂਗੇ ਅੱਜ ਰਾਤ ਰਵਾਂਗੇ ਇੱਥੇ ਅਤੇ ਚਿੱਲ ਮਾਰਾਂਗੇ ਰਾਹੁਲ ਹੁਣਾਂ ਕੋਲ ਅਤੇ ਬਾਕੀ ਹੋਰ ਕਿਹੜੀ ਇਨਫੋਰਮੇਸ਼ਨ ਸੀਗੀ ਮੁਕੱਦਰ ਚਲੋ ਬਾਬਾ ਕਰ ਦਿਓ ਸਾਰਿਆਂ ਨੂੰ ਫਿਰ ਮਿਲਦੇ ਹਾਂ ਬਈ ਨਵੇਂ ਟ੍ਰਿਪ ਲੈ ਕੇ ਸਾਰੇ ਜਣੇ ਇੰਜੋਏ ਕਰਿਓ ਅਤੇ ਸ਼ੇਅਰ ਵੀ ਕਰਿਓ ਬਾਈ ਅਤੇ ਮਿਲਦੇ ਹਾਂ ਹੁਣ ਮਾਰਕੀਟ ਦੇ ਵਲੋਗ ਵੀ ਆਉਣਗੇ ਨਾਲ ਅਤੇ ਬਾਕੀ ਸਾਰੇ ਜਣੇ ਇੰਜੋਏ ਕਰਾਂਗੇ ਅਤੇ ਥੈਂਕ ਯੂ ਸੋ ਮੱਚ ਫੋਰ ਵਾਚਿੰਗ ਦਿਸ ਵਲੋਗ ਅਤੇ ਬਾਬਾ ਟੇਕ ਕੇਅਰ